Good morning, students. I hope you will concentrate on your studies at your home. अपना आज का टॉपिक है कैपेसिटर एंड इट्स प्रिंसिपल. जिमें कि आप जानते हैं भी कैपेसिटर की होंदा, इट इज़ डायरेक्टली चार्ज इज डायरेक्टली प्रपोर्शनल टू वी. आप पढ़ चुके हैं ये चीज़ भी डायरेक्टली प्रपोर्शनल नू कट के अपने सी लगाता सी, है ना. तो क्यू अपॉन वी अपने को सिंपल सी आ गया सी. ये आप कैपेसिटर बारे स्टडी कर चुके हैं. वट इज़ इट्स प्रिंसिपल, प्रिंसिपल की है. प्रिंसिपल ये है भी जो कैपेसिटर है ये एबिलिटी है ना चार्ज को स्टोर करके रखने की, यही यदा प्रिंसिपल है. अज के प्रिंसिपल को आप चंगी तरह अंडरस्टैंड करांगे भी किस तरह यदा प्रिंसिपल इससे अप्लाई होगा. ओके, क्योंकि आप स्टडी कर ही चुके हैं. एज वी नो दैट अ कैपेसिटर इज एन अरेंजमेंट विच कैन स्टोर अ लार्ज अमाउंट ऑफ चार्ज. क्योंकि आप पढ़ चुके हैं भी जोड़ा कैपेसिटर आ यह की हैगा एक अजिहा अरेंजमेंट आ जिदे विच कैपेबिलिटी आ टू स्टोर द लार्ज अमाउंट ऑफ चार्ज. कैपेबिलिटी आ स्टोर करन दी, की स्टोर करन दी, लार्ज अमाउंट ऑफ चार्ज. यही इहदा प्रिंसिपल आ. अज इहनू ही आपां ने अंडरस्टैंड करना. ओके जी, चलो आप अज इहनू अंडरस्टैंड करते. एक गल होर, कैपेसिटर नू ना अनदर नेम की कहंदे ने, कंडेंसर भी कहंदे ने. याद रखियो, कैपेसिटर इज ऑलसो नोन एज की कहंदे ने, कंडेंसर. चलो थ्रू एग्जाम्पल आप इहनू की प्रूफ कर देंगे, इहदा प्रिंसिपल प्रूफ कर दें. ओके, जिहदे विच आपणे लिखिया वी इट्स कैपेबिलिटी टू स्टोर द लार्ज अमाउंट ऑफ चार्ज. चलो थ्रू डायग्राम टू अंडरस्टैंड द प्रिंसिपल ऑफ कैपेसिटर कंसीडर. आप लवेंगे एक इंसुलेटड मैटल प्लेट ला लेंगे जिदा नाम रखता अपने ए. इंसुलेटड मैटल प्लेट ले लिया, ठीक है. उसके ऊपर अपने चा पॉजिटिव चार्ज सिचुएट करता ऑन द आउटर फेस एज वेल एज ऑन द इनर फेस. ध्यान चंगी तरह समझी जायो. कहते सब तो पहला यदा प्रिंसिपल नू एक्सप्लेन करन दे लिए अपन ने किलिया कंसीडर एन इंसुलेटड मैटल प्लेट. इंसुलेटड पहले सिंपल इंसुलेटड मैटल प्लेट लई उहदा नाम रखता अपने ए. उहदे उपर अपने पॉजिटिव चार्ज इज सिचुएट करता ऑन द आउटर फेस एज वेल एज ऑन द इनर फेस. कहते उन्ना चिर तुसीं पॉजिटिव चार्ज दे चलोंगे प्लेट नू जिन्ना चिर उहदा पोटेंशियल मैक्सीमम नहीं हुंदा, क्योंकि अपन नू पता है क्यू इज़ डायरैक्टली प्रपोर्शनल टू वी. जिन्ना आप चार्ज दई जावे उन्ना ही वह पोटेंशियल बढ़ी जाऊगा, ठीक है. एक किसी हद तक यदा पोटेंशियल आके रुक जाना, मैक्सिमम वैल्यू तो आके यदा पोटेंशियल रुक जूगा. क्योंकि जे यदा पोटेंशियल वादा ही वादा गया तो जोड़ा यदा चार्ज होगा वह किधर जान लग जूगा, सराउंडिंग वाल जान लग जूगा. मतलब ये भी एक कैपेबिलिटी है इन्ना चार्ज को अपने उपर ऑक्यूपाई करन दी, ठीक है. तो इन्हें की किया भी जिहड़ा चार्ज आ उन्ना चिर आपां इह प्लेट नूं दई जावांगे, पॉजिटिव चार्ज उन्ना चिर दई जावांगे जिन्ना चिर इहदा पोटेंशियल मैक्सीमम नहीं हो जांदा. जे मैक्सीमम हो गया, मैक्सीमम होण तों बाद इह रुक जू. जे होर इहनूं आपां चार्ज दई गए दई गए दई गए दैन की होगा, इह चार्ज किहनूं देण लग जूगा, अपना सराउंडिंग नूं देना स्टार्ट कर दूगा. इस करके मतलब क्योंकि इहदे विच वी इक कैपेबिलिटी आ चार्ज नूं स्टोर करन दी, ठीक है. मैक्सिमम अमाउंट तक ये चार्ज नू पोटेंशियल चार्ज नू अपने वाल स्टोर करता है. उस तो बाद की है तुसी इहदी इंग्लिश की लिखोगे, लेट अ पॉजिटिव चार्ज गिवन टू द इंसुलेटेड मैटल प्लेट ए टिल इट्स बिकम मैक्सिमम पोटेंशियल. उद तक दोगे जिन्ना तक यदि मैक्सिमम वैल्यू नहीं आ जाती. फिर की होगा, बिकॉज वैन इट्स पोटेंशियल बिकम्स मैक्सीमम. हूँ अपन पता लग गया भी पोटेंशियल मैक्सीमम हो गया. मैक्सीमम कदों पता लग गया भी अपना चार्ज किनू देन लग गया, सराउंडिंग नू देन लग गया. मैक्सीमम दे आके दैन इट विल नॉट होल्ड एनी मोर चार्ज, अदरवाइज इट लीव्स अवे टू द सराउंडिंग. किनू देन लग गया, सराउंडिंग नू. हूँ अपन ने किया जो ये पॉजिटिव चार्ज सिचुएट हो गया, ये पोटेंशियल भी मैक्सिमम हो गया, दैन एक मैटल प्लेट आप ये होर लैके आए, ठीक है. एक इंसुलेटेड मैटल प्लेट एक होर लैके आए जिन्हों अपने बी का नाम दिता. नाउ ब्रिंग अनादर इंसुलेटेड मैटल प्लेट बी नियर टू इट.
ਆਪਾਂ ਇੱਕ ਪਲੇਟ ਹੋਰ ਲੈ ਕੇ ਆਏ ਓਕੇ ਦੈਨ ਬਾਈ ਇੰਡਕਸ਼ਨ ਆਪਾਂ ਨੇ ਮਿਊਚੁਅਲ ਇੰਡਕਸ਼ਨ ਤਾਂ ਪੜ੍ਹੀ ਹੋਈ ਹੈ ਪਲੱਸ ਵਨ ਦੇ ਵਿੱਚ ਦੈਨ ਇੱਧਰ ਪੋਜ਼ਿਟਿਵ ਚਾਰਜ ਆ ਇਨਰ ਫੇਸ ਦੇ ਉੱਪਰ ਇੱਧਰ ਚਾਰਜ ਬਾਈ ਇੰਡਕਸ਼ਨ ਕਿਹੜਾ ਚਾਰਜ ਸਿਚੁਏਟ ਹੋ ਜੂਗਾ ਨੈਗੇਟਿਵ ਬਾਈ ਇੰਡਕਸ਼ਨ ਬਾਈ ਇੰਡਕਸ਼ਨ ਔਨ ਦ ਇਨਰ ਫੇਸ ਆਫ ਪਲੇਟ ਬੀ ਕੀ ਐਕਵਾਇਰ ਕਰ ਲੂਗਾ ਨੈਗੇਟਿਵ ਚਾਰਜ ਐਂਡ ਵਾਈਲ ਔਨ ਇੱਧਰ ਨੈਗੇਟਿਵ ਚਾਰਜ ਜਿੰਨਾ ਹੀ ਇੱਧਰ ਨੈਗੇਟਿਵ ਚਾਰਜ ਆ ਆਊਟਰ ਫੇਸ 'ਤੇ ਓਨਾ ਹੀ ਕੀ ਆ ਜਾਣਾ ਪੋਜ਼ਿਟਿਵ ਚਾਰਜ ਆ ਜਾਣਾ ਓਕੇ ਜੀ ਸਮਝ ਗਏ ਇੱਥੇ ਪਤਾ ਲੱਗ ਗਿਆ ਬਾਈ ਇੰਡਕਸ਼ਨ ਇਨਰ ਫੇਸ ਦੇ ਉੱਪਰ ਕੀ ਆਉਣਾ ਗਾ ਨੈਗੇਟਿਵ ਚਾਰਜ ਆਉਣਾ ਐਂਡ ਓਨਾ ਹੀ ਇਕੁਅਲ ਅਮਾਊਂਟ ਦੇ ਵਿੱਚ ਉੱਧਰ ਕੀ ਆਉਣਾ ਪੋਜ਼ਿਟਿਵ ਚਾਰਜ ਦੈਨ ਬਾਈ ਇੰਡਕਸ਼ਨ ਨੈਗੇਟਿਵ ਚਾਰਜ ਵਿਲ ਬੀ ਇੰਡਿਊਸਡ ਔਨ ਇਨਰ ਫੇਸ ਆਫ ਦ ਪਲੇਟ ਬੀ ਐਂਡ ਵਾਈਲ ਔਨ ਇਕੁਅਲ ਅਮਾਊਂਟ ਆਫ ਪੋਜ਼ਿਟਿਵ ਚਾਰਜ ਵਿਲ ਬੀ ਇੰਡਿਊਸਡ ਔਨ ਆਊਟਰ ਫੇਸ ਆਫ ਦ ਪਲੇਟ ਬੀ ਸਮਝ ਆ ਗਈ ਇੱਥੇ ਥਿਊਰੀ ਨੈਕਸਟ ਹੁਣ ਕੀ ਹੈ ਦੇਖੋ ਜਿਹੜਾ ਆਹ ਪੋਜ਼ਿਟਿਵ ਚਾਰਜ ਆ ਆਹ ਨੈਗੇਟਿਵ ਚਾਰਜ ਆ ਇਹ ਤਾਂ ਇੱਕ ਦੂਜੇ ਨੂੰ ਅਟਰੈਕਟ ਕਰਨਗੇ ਜਦੋਂ ਅਟਰੈਕਟ ਕਰ ਲੈਣਗੇ ਤਾਂ ਇੱਥੇ ਪੋਟੈਂਸ਼ੀਅਲ ਕੀ ਹੋਊਗਾ ਘੱਟ ਹੋਊਗਾ ਨਾ ਇਨਰ ਫੇਸ ਦੇ ਅਕੋਰਡਿੰਗ ਪੋਟੈਂਸ਼ੀਅਲ ਕੀ ਹੋ ਗਿਆ ਘੱਟਦਾ ਜਾ ਰਿਹਾ ਬਟ ਪਲੇਟ ਬੀ ਦੇ ਆਊਟਰ ਫੇਸ ਕਰਕੇ ਕਿਉਂਕਿ ਪੋਜ਼ਿਟਿਵ ਪੋਜ਼ਿਟਿਵ ਹੈ ਆਊਟਰ ਫੇਸ ਕਰਕੇ ਪੋਟੈਂਸ਼ੀਅਲ ਕੀ ਹੁੰਦਾ ਜਾ ਰਿਹਾ ਮੈਕਸੀਮਮ ਆਪਾਂ ਨੇ ਬੈਲੈਂਸ ਬਣਾਇਆ ਚੰਗੀ ਤਰ੍ਹਾਂ ਵੀ ਜੇ ਇਹਦੇ ਨਾਲ ਪੋਟੈਂਸ਼ੀਅਲ ਘੱਟ ਰਿਹਾ ਤਾਂ ਇਹਦੇ ਨਾਲ ਪੋਟੈਂਸ਼ੀਅਲ ਕੀ ਬਣ ਰਿਹਾ ਹੈਗਾ ਮੈਕਸੀਮਮ ਹੋ ਰਿਹਾ ਇੱਕ ਪਾਸੇ ਘੱਟ ਰਿਹਾ ਅਤੇ ਦੂਸਰੇ ਪਾਸੇ ਮੈਕਸੀਮਮ ਹੋ ਰਿਹਾ ਤਾਂ ਬੈਲੈਂਸ ਬਣ ਰਿਹਾ ਨਾ ਇਹ ਚੰਗੀ ਤਰ੍ਹਾਂ ਤਾਂ ਇਹੀ ਮੈਟਲ ਪਲੇਟਸ ਦਿਖਾਈਆਂ ਨੇ ਆਪਾਂ ਨੇ ਬਾਈ ਇੰਡਕਸ਼ਨ ਅਗਰ ਇੱਕ ਪਾਸੇ ਨੈਗੇਟਿਵ ਚਾਰਜ ਪੋਟੈਂਸ਼ੀਅਲ ਨੂੰ ਘਟਾ ਵੀ ਰਿਹਾ ਅਤੇ ਦੂਸਰੇ ਪਾਸੇ ਪੋਜ਼ਿਟਿਵ ਚਾਰਜ ਪੋਟੈਂਸ਼ੀਅਲ ਨੂੰ ਕੀ ਕਰ ਰਿਹਾ ਵਧਾ ਰਿਹਾ ਤਾਂ ਹੁਣ ਤੁਸੀਂ ਇਹਦੀ ਇੰਗਲਿਸ਼ ਕੀ ਲਿਖੋਗੇ ਦ ਇੰਡਿਊਸਡ ਨੈਗੇਟਿਵ ਚਾਰਜ ਆਫ ਦ ਇਨਰ ਫੇਸ ਆਫ ਦ ਪਲੇਟ ਬੀ ਡਿਕਰੀਜ਼ਸ ਦ ਪੋਟੈਂਸ਼ੀਅਲ ਆਫ ਏ ਕਿਉਂ ਡਿਊ ਟੂ ਦ ਅਟਰੈਕਸ਼ਨ ਅਟਰੈਕਸ਼ਨ ਕਰਕੇ ਇਹ ਇਹਦੀ ਪੋਟੈਂਸ਼ੀਅਲ ਨੂੰ ਕੀ ਕਰ ਰਿਹਾ ਹੈਗਾ ਘਟਾ ਰਿਹਾ ਬਟ ਆਊਟਰ ਫੇਸ ਆਫ ਦ ਪਲੇਟ ਬੀ ਪੋਜ਼ਿਟਿਵ ਚਾਰਜ ਇਨਕਰੀਜ਼ਸ ਦ ਪੋਟੈਂਸ਼ੀਅਲ ਆਫ ਏ ਕਿਉਂਕਿ ਆਊਟਰ ਫੇਸ 'ਤੇ ਪੋਜ਼ਿਟਿਵ ਚਾਰਜ ਆ ਉਹਦੇ ਪੋਟੈਂਸ਼ੀਅਲ ਨੂੰ ਕੀ ਕਰ ਰਿਹਾ ਇਨਕਰੀਜ਼ ਕਰ ਰਿਹਾ ਮਤਲਬ ਬੈਲੈਂਸ ਬਣਿਆ ਹੋਇਆ ਚੰਗੀ ਤਰ੍ਹਾਂ ਵੀ ਜੇ ਇੱਧਰ ਘੱਟ ਵੀ ਰਿਹਾ ਤਾਂ ਇੱਧਰ ਕੀ ਹੋ ਰਿਹਾ ਵੱਧ ਰਿਹਾ ਅੱਗੇ ਕਹਿੰਦੇ ਜੇ ਆਪਾਂ ਇਹ ਪਲੇਟ ਨੂੰ ਹੋਰ ਨੇੜੇ ਲੈ ਕੇ ਆ ਜਾਈਏ ਜੇ ਆਪਾਂ ਪਲੇਟ ਨੂੰ ਹੋਰ ਨੇੜੇ ਲੈ ਕੇ ਆ ਜਾਈਏ ਦੈਨ ਇਹਨਾਂ ਦੇ ਵਿੱਚ ਤਾਂ ਅਟਰੈਕਸ਼ਨ ਹੋ ਜਾਣੀ ਆ ਅਟਰੈਕਸ਼ਨ ਹੋ ਗਈ ਦੈਨ ਕੀ ਹੋਊਗਾ ਆਪਣੇ ਕੋਲ ਅਟਰੈਕਸ਼ਨ ਹੋ ਗਿਆ ਦੈਨ ਪੋਟੈਂਸ਼ੀਅਲ ਤਾਂ ਏ ਦਾ ਬਹੁਤ ਹੀ ਜ਼ਿਆਦਾ ਘੱਟ ਜਾਣਾ ਪੋਟੈਂਸ਼ੀਅਲ ਆਫ ਏ ਮੈਟਲ ਪਲੇਟ ਏ ਰਿਡਿਊਸਿਸ ਕਦੋਂ ਜਦੋਂ ਇਹ ਇੱਕ ਦੂਜੇ ਦੇ ਬਹੁਤ ਜ਼ਿਆਦਾ ਨੇੜੇ ਆ ਜਾਣਗੇ ਐਜ਼ ਦ ਨੈਗੇਟਿਵ ਚਾਰਜ ਆਫ ਦ ਪਲੇਟ ਬੀ ਪਲੇਟ ਬੀ ਇਜ਼ ਮੋਰ ਕਲੋਜ਼ਰ ਟੂ ਦ ਪਲੇਟ ਏ ਦੈਨ ਦੈਟ ਆਫ ਪੋਜ਼ਿਟਿਵ ਚਾਰਜ ਸੋ ਇਟ ਇਜ਼ ਮੋਰ ਇਫੈਕਟਿਵ ਜਦੋਂ ਆ ਤਾਂ ਬਹੁਤ ਹੀ ਨੇੜੇ ਆ ਗਏ ਇਹਦੇ ਨਾਲ ਤਾਂ ਪੋਟੈਂਸ਼ੀਅਲ ਡਿਕਰੀਜ਼ ਹੋ ਗਿਆ ਤਾਂ ਫਿਰ ਇਫੈਕਟਿਵ ਕੌਣ ਆਇਆ ਇਫੈਕਟਿਵ ਸਭ ਤੋਂ ਜ਼ਿਆਦਾ ਕੌਣ ਆਇਆ ਪੋਜ਼ਿਟਿਵ ਚਾਰਜ ਇਜ਼ ਮੋਰ ਇਫੈਕਟਿਵ ਹੁਣ ਉਸ ਤੋਂ ਬਾਅਦ ਕੀ ਆ ਹੁਣ ਆਪਾਂ ਨੂੰ ਪਤਾ ਵੀ ਪੋਟੈਂਸ਼ੀਅਲ ਤਾਂ ਕੀ ਹੋ ਗਿਆ ਡਿਕਰੀਜ਼ ਹੋ ਗਿਆ ਕਿਉਂਕਿ ਨੇੜੇ ਨੇੜੇ ਆ ਗਈਆਂ ਪਲੇਟਸ ਨੇੜੇ ਆਉਣ ਦੇ ਨਾਲ ਕੀ ਹੋਇਆ ਪੋਟੈਂਸ਼ੀਅਲ ਇਹਨਾਂ ਇਨਰ ਫੇਸ ਆਫ ਪਲੇਟ ਇਹਦਾ ਡਿਕਰੀਜ਼ ਹੋ ਗਿਆ ਤਾਂ ਪੋਟੈਂਸ਼ੀਅਲ ਨੂੰ ਦੁਬਾਰਾ ਵਧਾਉਣ ਦੇ ਲਈ ਉਹਦੀ ਕੈਪੈਸਿਟੀ ਨੂੰ ਜ਼ਿਆਦਾ ਵਧਾਉਣ ਦੇ ਲਈ ਆਪਾਂ ਅਨਦਰ ਅਨਚਾਰਜਡ ਪਲੇਟ ਹੋਰ ਲੈ ਕੇ ਆਵਾਂਗੇ ਸਮਝ ਆ ਗਈ ਗੱਲ ਦੀ ਮੈਨੂੰ ਇੱਥੇ ਗੱਲ ਕਲੀਅਰ ਹੋਈ ਵੀ ਜੇ ਆਪਾਂ ਪਲੇਟ ਬੀ ਨੂੰ ਨੇੜੇ ਲੈ ਕੇ ਆ ਗਏ ਦੈਨ ਇਹਦਾ ਤਾਂ ਪੋਟੈਂਸ਼ੀਅਲ ਡਿਕਰੀਜ਼ ਹੋ ਗਿਆ ਹੁਣ ਪੋਟੈਂਸ਼ੀਅਲ ਨੂੰ ਦੁਬਾਰਾ ਤੋਂ ਵਧਾਉਣ ਦੇ ਲਈ ਆਪਾਂ ਇੱਕ ਅਨਚਾਰਜਡ ਕੰਡਕਟਰ ਬੀ ਇੱਕ ਹੋਰ ਨੇੜੇ ਲੈ ਕੇ ਆਵਾਂਗੇ ਸਮਝ ਆ ਗਈ ਗੱਲ ਦੀ ਮੇਰੀ ਕਲੀਅਰ ਹੋਈ ਗੱਲ ਚਲੋ ਹੁਣ ਕੀ ਹੈ ਇਟ ਮੀਨਸ ਪੋਟੈਂਸ਼ੀਅਲ ਆਫ ਏ ਰਿਡਿਊਸਿਸ ਐਂਡ ਸਮ ਮੋਰ ਚਾਰਜ ਕੈਨ ਬੀ ਗਿਵਨ ਟੂ ਏ ਟੂ ਰੇਜ਼ ਇਟਸ ਪੋਟੈਂਸ਼ੀਅਲ ਦੈਨ ਫਿਰ ਆਪਾਂ ਨੂੰ ਹੋਰ ਨਵੀਂ ਚੀਜ਼ ਨੇੜੇ ਲੈ ਕੇ ਆਉਣੀ ਪਊਗੀ ਅਨਚਾਰਜਡ ਜਿਹਦੇ ਨਾਲ ਪੋਟੈਂਸ਼ੀਅਲ ਨੂੰ ਇਨਕਰੀਜ਼ ਕੀਤਾ ਜਾ ਸਕੇ ਚਲੋ ਹੁਣ ਆਪਾਂ ਕੀ ਕਰਦੇ ਹਾਂ ਆਪਾਂ ਨੇ ਮੈਟਲ ਪਲੇਟ ਏ ਤਾਂ ਇਸ ਤਰ੍ਹਾਂ ਹੀ ਰੱਖੀ ਅਤੇ ਫਿਰ ਦੂਸਰੀ ਵੇਲੇ ਆਪਾਂ ਨੇ ਕੀ ਕਰਤਾ ਆ ਡਾਇਗ੍ਰਾਮ ਨਾਂ ਦੇ ਨਾਲ ਬਣਾ ਲੈਣਾ ਬੇਟਾ ਹੁਣ ਕੀ ਕੀਤਾ ਆਪਾਂ ਇੱਕ ਮੈਟਲ ਪਲੇਟ ਹੋਰ ਲਿਆ ਏ ਬੀ ਉਹਦੇ ਵਿੱਚ ਆਪਾਂ ਨੂੰ ਪਤਾ ਬਾਈ ਇੰਡਕਸ਼ਨ ਇੱਧਰ ਤਾਂ ਕੀ ਆ ਗਿਆ ਨੈਗੇਟਿਵ ਚਾਰਜ ਹੀ ਆ ਗਿਆ ਬਟ ਆਊਟਰ ਫੇਸ ਨੂੰ ਆਪਾਂ ਨੇ ਕੀ ਕਰਤਾ ਅਰਥ ਕਰਤਾ ਆਊਟਰ ਫੇਸ ਵਿਲ ਬੀ ਅਰਥ ਅਰਥ ਕਰਤਾ ਕੀ ਆਇਆ ਨਾਓ ਕਨੈਕਟ ਦਾ ਪਲੇਟ ਬੀ ਟੂ ਦਾ ਅਰਥ ਦੈਨ ਇੰਡਿਊਸ ਪੋਜ਼ਿਟਿਵ ਚਾਰਜ ਆਫ ਦ ਬੀ ਵਿਲ ਫਲੋ ਟੂ ਦਾ ਅਰਥ ਸਮਝ ਆ ਗਿਆ ਨਾ ਜਿਹੜਾ ਹੁਣ ਇੱਥੇ ਪੋਜ਼ਿਟਿਵ ਚਾਰਜ ਆਉਣਾ ਸੀ ਪਹਿਲੇ ਕੇਸ ਦੇ ਵਿੱਚ ਕੀਤਾ ਆਪਾਂ ਨੇ ਉਹ ਕਿੱਧਰ ਜਾਣ ਲੱਗ ਗਿਆ ਫਲੋ ਟੂ ਦੀ ਅਰਥ ਨੂੰ ਜਾਣ ਲੱਗ ਗਿਆ ਸਮਝ ਆ ਗਈ ਗੱਲ ਦੀ ਹਾਊ ਏਵਰ
induced negative charge on the inner face of the B will stay. ਇਹ ਚਾਰਜ ਕਿਉਂ ਰਿਹਾ? ਕਿਉਂਕਿ ਇਹ ਚਾਰਜ ਇਹਦੇ ਨਾਲ ਕੀ ਹੈ? ਬਾਉਂਡ ਅਪ ਹੈ, ਕਿਉਂਕਿ ਇਹ ਨੂੰ ਚਾਰਜ ਨੂੰ ਛੱਡ ਹੀ ਨਹੀਂ ਰਿਹਾ, ਅਟਰੈਕਸ਼ਨ ਹੋ ਰਹੀ ਹੈ ਆਪਸ ਦੇ ਵਿੱਚ। ਜਦੋਂ ਬਾਉਂਡਡ ਆ, ਆ ਤਾਂ ਫ੍ਰੀ ਪਿਆ ਹੋਇਆ ਸੀ ਚਾਰਜ, ਇਹ ਤਾਂ ਕਿਤੇ ਵੀ ਜਾ ਸਕਦਾ ਸੀ, ਤਾਂ ਇਹਨੇ ਆਪਣੇ ਆਪ ਨੂੰ ਅਰਥਡ ਕਰ ਲਿਆ। ਬਟ ਜਿਹੜੇ ਨੈਗੇਟਿਵ ਚਾਰਜ ਆ ਉਹ ਪੋਜ਼ਿਟਿਵ ਚਾਰਜ ਦੇ ਨਾਲ ਬਾਉਂਡ ਹੈ, ਇਸ ਕਰਕੇ ਸਟੇ ਪਿਆ ਹੋਇਆ, ਇੱਥੇ ਹੀ ਰਿਹਾ ਹੋਇਆਗਾ। ਬਾਉਂਡ ਚਾਰਜ ਕਰਕੇ ਕਿਤੇ ਵੀ ਨਹੀਂ ਜਾ ਸਕਦਾ। ਠੀਕ ਹੈ ਜੀ, ਸਮਝ ਆ ਗਈ? However, induced negative charge on the inner face of the B will stay because it is bound with positive charge of the plate A. ਸਮਝ ਆ ਗਿਆ? ਹੁਣ ਕੀ ਆ ਗਿਆ ਆਪਣੇ ਕੋਲ? ਕਹਿੰਦੇ ਆਪਾਂ ਨੇ ਕੀ ਕੀਤਾ? ਸੋਮਾ ਲਾਰਜ ਅਮਾਊਂਟ ਆਫ ਪੋਟੈਂਸ਼ੀਅਲ ਚਾਰਜ ਹੈਜ਼ ਟੂ ਬੀ ਗਿਵਨ ਪਲੇਟ ਏ। ਤਾਂ ਆਪਾਂ ਨੂੰ ਲਾਰਜ ਅਮਾਊਂਟ ਆਫ ਚਾਰਜ ਦੇਣਾ ਪਊਗਾ ਇਹਦੇ ਪੋਟੈਂਸ਼ੀਅਲ ਨੂੰ ਇਨਕਰੀਜ਼ ਕਰਨ ਦੇ ਲਈ, ਕਿਉਂਕਿ ਇਹਦੇ ਨਾਲ ਤਾਂ ਕੁਛ ਹੋ ਹੀ ਨਹੀਂ ਰਿਹਾ, ਇਹਦੇ ਨਾਲ ਤਾਂ ਪੋਟੈਂਸ਼ੀਅਲ ਬਹੁਤ ਹੀ ਘੱਟ ਰਿਹਾ, ਕਿਉਂਕਿ ਆਪਸ ਦੇ ਵਿੱਚ ਇਹ ਬਾਉਂਡ ਹੋ ਰਹੇ ਨੇ। ਤਾਂ ਇਹਦੇ ਚਾਰਜ ਨੂੰ ਵਧਾਉਣ ਦੇ ਲਈ, ਇਹਦੇ ਪੋਟੈਂਸ਼ੀਅਲ ਨੂੰ ਵਧਾਉਣ ਦੇ ਲਈ, ਚਾਰਜ ਨੂੰ ਵਧਾਉਣ ਦੇ ਲਈ, ਆਪਾਂ ਇਹਦੇ ਪੋਟੈਂਸ਼ੀਅਲ ਨੂੰ ਵਧਾਉਣ ਦੇ ਲਈ ਚਾਰਜ ਨੂੰ ਮੈਕਸੀਮਮ ਕਰਨਾ ਪੈਣਾ। ਜਦੋਂ ਮੈਕਸੀਮਮ ਕੀਤਾ ਤਾਂ ਆਪਾਂ ਨੇ ਕੀ ਕਰਤਾ? ਇਹਨੂੰ ਆਰਥਡ ਕਰਤਾ। ਮੈਕਸੀਮਮ ਕਰਨ ਦੇ ਲਈ ਇਹਨੂੰ ਕੀ ਕਰਤਾ? ਆਪਾਂ ਨੇ ਆਰਥਡ ਕਰਤਾ। ਜਦੋਂ ਆਪਾਂ ਨੇ ਅਰਥ ਕੀਤਾ, ਫਰੋਮ ਦਿਸ ਵੀ ਕੰਕਲੂਡ ਦੈਟ ਕੈਪੈਸਿਟੈਂਸ ਆਫ ਐਨ ਇਨਸੂਲੇਟਡ ਕੰਡਕਟਰ ਇਜ਼ ਇਨਕਰੀਜ਼ਡ ਬਾਈ ਬ੍ਰਿੰਗਿੰਗ ਨੀਅਰ ਇਟ ਐਨ ਅਨਚਾਰਜਡ ਅਰਥ ਕਨੈਕਟਿੰਗ ਪਲੇਟ। ਆਹ ਤਾਂ ਚਾਰਜ ਇਹਦੇ ਕਰਕੇ ਆਇਆ ਬਾਈ ਆ ਇੰਡਕਸ਼ਨ। ਆਪਾਂ ਨੇ ਅਰਥ ਪਲੇਟ ਲੈ ਲਈ ਕੀ ਕਰਨ ਦੇ ਲਈ? ਇਹਦੇ ਪੋਟੈਂਸ਼ੀਅਲ ਨੂੰ ਇਨਕਰੀਜ਼ ਕਰਨ ਦੇ ਲਈ। ਸਮਝ ਆ ਗਈ ਗੱਲ ਦੀ? ਕਲੀਅਰ ਹੋਇਆ ਗੱਲ? ਕਿਉਂਕਿ ਜਿਹੜਾ ਆ ਚਾਰਜ ਤਾਂ ਬਾਉਂਡ ਹੀ ਸੀਗਾ, ਇਹਦੇ ਨਾਲ ਤਾਂ ਕੋਈ ਫਰਕ ਹੀ ਨਹੀਂ ਸੀ ਪੈ ਰਿਹਾ। ਤਾਂ ਆਪਾਂ ਨੇ ਅਨਦਰ ਚਾਰਜ ਇਸ ਤਰ੍ਹਾਂ ਦਾ ਲਿਆ, ਇਸ ਤਰ੍ਹਾਂ ਦੀ ਪਲੇਟ ਲਈ, ਵੀ ਆਰਥਡ ਪਲੇਟ ਲਈ, ਤਾਂ ਕਿ ਇਹਦਾ ਪੋਟੈਂਸ਼ੀਅਲ ਕੀ ਹੋ ਸਕੇ? ਮੈਕਸੀਮਮ ਹੋ ਸਕੇ। ਇਨ ਦਿਸ ਵੇ ਐਨ ਅਰੇਂਜਮੈਂਟ ਆਫ ਟੂ ਮਟੈਲਿਕ ਕੰਡਕਟਰ, ਆ ਦੋਨੋਂ ਮਟੈਲਿਕ ਕੰਡਕਟਰ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਕੈਪੈਸਿਟਰ ਕਿਤੋਂ ਬਣਿਆ ਹੋਇਆ? ਟੂ ਮੇਡ ਅਪ ਆਫ ਟੂ ਕੰਡਕਟਰ, ਸੋ ਦੈਟ ਵੈਨ ਵਨ ਕੰਡਕਟਰ ਇਜ਼ ਕਨੈਕਟਡ ਟੂ ਅਰਥ, ਜਦੋਂ ਵਨ ਕੰਡਕਟਰ ਅਰਥ ਨੂੰ ਕਨੈਕਟ ਕਰ ਗਿਆ, ਐਂਡ ਅਨਦਰ ਕੰਡਕਟਰ ਹੈਜ਼ ਅਬਿਲਿਟੀ, ਦੂਸਰੇ ਕੰਡਕਟਰ ਕੋਲ ਤਾਂ ਅਬਿਲਿਟੀ ਹੈ ਨਾ ਟੂ ਸਟੋਰ ਅ ਲਾਰਜ ਅਮਾਊਂਟ ਆਫ ਚਾਰਜ ਇਨ ਔਨ ਇਟ, ਤਾਂ ਇੱਕ ਨੂੰ ਤਾਂ ਚਾਹੇ ਆਪਾਂ ਨੇ ਅਰਥ ਕਰਤੇ, ਬਟ ਦੂਸਰੇ ਫੇਸ ਕੋਲ ਅਬਿਲਿਟੀ ਹੈ ਚਾਰਜ ਨੂੰ ਸਟੋਰ ਕਰਕੇ ਰੱਖਣ ਦੀ। ਅਟਰੈਕਸ਼ਨ ਹੋ ਰਹੀ ਹੈ ਬਟ ਚਾਰਜ ਨੂੰ ਤਾਂ ਉਹ ਸਟੋਰ ਹੀ ਕਰ ਰਿਹਾ। ਦਿਸ ਇਜ਼ ਨੋਨ ਐਜ਼ ਕੈਪੈਸਿਟਰ, ਕਿਉਂਕਿ ਪ੍ਰਿੰਸੀਪਲ 'ਚ ਵੀ ਇਸ ਤਰ੍ਹਾਂ ਹੀ ਪੜਿਆ ਸੀ, ਇਟਸ ਅਬਿਲਿਟੀ ਟੂ ਸਟੋਰ ਦਾ ਲਾਰਜ ਅਮਾਊਂਟ ਆਫ ਚਾਰਜ। ਓਕੇ ਜੀ, ਚਾਹੇ ਇੱਕ ਨੂੰ ਅਰਥ ਕਰਦਾ ਬਟ ਦੂਸਰੇ ਵਿੱਚ ਕੈਪੇਬਿਲਿਟੀ ਹੈ ਟੂ ਸਟੋਰ ਕਰਕੇ, ਚਾਰਜ ਨੂੰ ਸਟੋਰ ਕਰਕੇ ਰੱਖਣ ਦੀ। ਓਕੇ ਜੀ, ਐਵੇਂ ਇਹਦੇ ਵਿੱਚ ਕੀ ਆ, ਕੈਪੈਸਿਟਰ ਨਾ ਤਿੰਨ ਤਰ੍ਹਾਂ ਦੇ ਹੁੰਦੇ ਆ, ਕੈਪੈਸਿਟਰ ਦੀਆਂ ਟਾਈਪਸ। ਆ ਤਾਂ ਤੁਹਾਨੂੰ, ਮੈਨੂੰ ਉਮੀਦ ਆ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਵੀ ਆਪਾਂ ਨੇ ਦੋ ਕੇਸ ਕਰ ਲਏ। ਪਹਿਲੇ ਕੇਸ ਦੇ ਵਿੱਚ ਤਾਂ ਆਪਾਂ ਨੇ ਇਸ ਤਰ੍ਹਾਂ ਦੀ ਮੈਟਲ ਪਲੇਟ ਲਈ ਸੀ ਵੀ ਬਾਈ ਇੰਡਕਸ਼ਨ ਨੈਗੇਟਿਵ ਚਾਰਜ, ਇੱਧਰ ਪੋਜ਼ਿਟਿਵ ਚਾਰਜ ਸੀ, ਅਤੇ ਦੂਸਰੇ ਕੇਸ ਦੇ ਵਿੱਚ ਆਪਾਂ ਨੇ ਕੀ ਕੀਤਾ ਸੀਗਾ, ਇੱਕ ਪਲੇਟ ਨੂੰ ਅਰਥ ਕਰ ਲਿਆ ਸੀ। ਓਕੇ ਜੀ, ਹੁਣ ਆਪਾਂ ਇਹਦੇ ਟਾਈਪਸ ਪੜ੍ਹਾਂਗੇ। ਟਾਈਪ ਆਫ ਕੈਪੈਸਿਟਰ ਕਿੰਨੇ ਹੁੰਦੇ ਨੇ? ਤਿੰਨ ਤਰ੍ਹਾਂ ਦੇ ਨੇ। ਪਹਿਲਾ ਕੈਪੈਸਿਟਰ ਹੈ ਪੈਰਲਲ ਪਲੇਟ ਕੈਪੈਸਿਟਰ, ਦੂਸਰੀ ਹੈ ਸਫੈਰੀਕਲ ਕੈਪੈਸਿਟਰ, ਐਂਡ ਤੀਸਰੀ ਹੈ ਸਿਲੰਡਰੀਕਲ ਕੈਪੈਸਿਟਰ। ਇਹਨਾਂ ਨੂੰ ਨਾ ਵਨ ਬਾਏ ਵਨ ਸਟੱਡੀ ਕਰਾਂਗੇ। ਓਕੇ, ਮੈਂ ਵੈਸੇ ਤੁਹਾਨੂੰ ਬੇਸਿਕ ਦੱਸ ਦਿੰਦੀ ਹਾਂ ਵੀ ਇਹ ਹੁੰਦਾ ਕੀ ਆ। ਪੈਰਲਲ ਪਲੇਟ ਕੈਪੈਸਿਟਰ ਕੀ ਹੁੰਦਾ? ਵੈਨ ਹਰ ਇੱਕ ਦੇ ਵਿੱਚ ਆਪਾਂ ਦੋ ਹੀ ਕੰਡਕਟਰਸ ਲਵਾਂਗੇ, ਕਿਉਂਕਿ ਕੈਪੈਸਿਟਰ ਦਾ ਸਿੰਬਲ, ਇਹਦਾ ਸਿੰਬਲ ਹੀ ਇਸ ਤਰ੍ਹਾਂ ਦਾ ਵੀ ਇਟ ਇਜ਼ ਮੇਡ ਅਪ ਆਫ ਟੂ ਕੰਡਕਟਰਸ, ਇਹ ਦੋ ਕੰਡਕਟਰਸ ਤੋਂ ਮਿਲ ਕੇ ਬਣਿਆ ਹੋਇਆ ਗਾ। ਠੀਕ ਹੈ, ਤਾਂ ਇਹਦੇ ਵਿੱਚ ਆਪਾਂ ਦੋ ਹੀ ਮੈਟਲ ਪਲੇਟਸ ਲਵਾਂਗੇ। ਜੇ ਆਪਾਂ ਪੈਰਲਲ ਪਲੇਟ ਦੀ ਗੱਲ ਕਰਾਂਗੇ ਤਾਂ ਦੋਨੋਂ ਪਲੇਨ ਹੋਣਗੀਆਂ, ਪੈਰਲਲ ਹੋਣਗੀਆਂ। ਮੈਟਲ ਪਲੇਟਸ ਪਲੇਨ ਹੋਣਗੀਆਂ ਅਤੇ ਪੈਰਲਲ ਹੋਣਗੀਆਂ, ਇਹਨਾਂ ਨੂੰ ਪੈਰਲਲ ਪਲੇਟ ਬੋਲਿਆ ਜਾਊਗਾ। ਸਫੈਰੀਕਲ ਦੇ ਵਿੱਚ ਕੀ ਹੋਣਗੀਆਂ? ਦੋਨੋਂ ਪਲੇਟਸ ਜਿਹੜੀਆਂ ਮੈਟਲ ਪਲੇਟਸ ਹੋਣਗੀਆਂ ਉਹ ਕੀ ਹੋਣਗੀਆਂ? ਸਫੈਰੀਕਲ ਹੋਣਗੀਆਂ, ਮਤਲਬ ਸਰਕਲ ਦੇ ਵਿੱਚ ਹੋਣਗੀਆਂ, ਸਫੀਅਰ ਟਾਈਪ ਦੀਆਂ ਹੋਣਗੀਆਂ। ਐਂਡ ਸਿਲੰਡਰੀਕਲ ਦੇ ਵਿੱਚ ਦੋਨੋਂ ਪਲੇਟਸ ਕਿਸ ਤਰ੍ਹਾਂ ਹੋਣਗੀਆਂ? ਸਿਲੰਡਰੀਕਲ ਦੀ ਸ਼ੇਪ ਦੇ ਵਿੱਚ ਹੋਣਗੀਆਂ, ਸਿਲੰਡਰ ਦੀ ਸ਼ੇਪ ਦੇ ਵਿੱਚ ਹੋਣਗੀਆਂ। ਸਮਝ ਆ ਗਿਆ? ਸਿੰਬਲ ਤੁਹਾਨੂੰ ਪਤਾ ਹੀ ਲੱਗ ਗਿਆ। ਇੱਕ ਸਿੰਬਲ ਕੀ ਹੈ? ਜੇ
ਇਹਦੇ ਵਿੱਚ ਆ ਸਿੰਬਲ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਸਿੰਬਲ ਇਸ ਤਰ੍ਹਾਂ ਦਾ ਹੁੰਦਾ ਹੈ। ਅਗਰ ਇਹਦੇ ਵਿੱਚ ਕ੍ਰੋਸ ਆ ਰਿਹਾ ਇਸ ਤਰ੍ਹਾਂ ਐਰੋ ਆ ਰਿਹਾ ਦੈਨ ਇਹਨੂੰ ਆਪਾਂ ਸਿੰਪਲ ਕੈਪੈਸਿਟਰ ਬੋਲਦੇ ਹਾਂ, ਇਹਨੂੰ ਆਪਾਂ ਬੋਲਦੇ ਹਾਂ ਵੇਰੀਏਬਲ ਕੈਪੈਸਿਟਰ, ਜਿਹਦੇ ਵਿੱਚ ਕੈਪੈਸਿਟਰ ਦੀ ਜਿਹੜੀ ਕੈਪੈਸਿਟੀ ਆ ਉਹ ਕੀ ਹੋ ਰਹੀ ਆ ਚੇਂਜ ਹੋ ਰਹੀ ਆ, ਵੇਰੀ ਕਰ ਰਹੀ ਆ। ਵੇਰੀ ਕਰਨ ਦੇ ਨਾਲ ਆਪਾਂ ਉਹ ਕੀ ਬੋਲਦੇ ਹਾਂ ਵੇਰੀਏਬਲ ਕੈਪੈਸਿਟਰ, ਜਿਹਦੇ ਵਿੱਚ ਕੈਪੈਸਿਟਰ ਦੀ ਵੈਲਿਊ ਕੀ ਹੋ ਰਹੀ ਆ ਵੇਰੀ ਹੋ ਰਹੀ ਆ। ਓਕੇ ਜੀ, ਥੋੜ੍ਹੀ ਜਿਹੀ ਮੈਂ ਤੁਹਾਨੂੰ ਇਹਦੇ ਯੂਜਸ ਦੱਸਦੀ ਹਾਂ ਵੀ ਕੈਪੈਸਿਟਰ ਨੂੰ ਆਪਾਂ ਕਿੱਥੇ ਕਿੱਥੇ ਯੂਜ ਕਰਦੇ ਹਾਂ। ਕੈਪੈਸਿਟਰ ਨੂੰ ਆਪਾਂ ਯੂਜ ਕਰਦੇ ਹਾਂ, ਯੂਜਿਸ ਆਫ ਕੈਪੈਸਿਟਰ, ਕਿੱਥੇ ਕਿੱਥੇ ਯੂਜ ਕਰਦੇ ਹਾਂ ਇਹਨੂੰ ਕੈਪੈਸਿਟਰ ਔਰ ਕੰਡੈਂਸਰ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੈਪੈਸਿਟਰ ਨੂੰ ਕੰਡੈਂਸਰ ਵੀ ਬੋਲਦੇ ਆ। ਕੈਪੈਸਿਟਰ ਔਰ ਕੰਡੈਂਸਰ ਆਰ ਯੂਜਡ ਇਨ ਮੈਨੀ ਇਲੈਕਟ੍ਰੀਕਲ ਐਪਲੀਅੰਸਸ, ਕਿਹਦੇ ਵਿੱਚ ਯੂਜ ਕੀਤਾ ਜਾਂਦਾ ਗਾ ਇਹ ਇਲੈਕਟ੍ਰੀਕਲ ਐਪਲੀਅੰਸਸ ਦੇ ਵਿੱਚ ਯੂਜ ਕੀਤਾ ਜਾਂਦਾ। ਦੈਟ ਇਜ਼ ਜਿਵੇਂ ਕਿ ਇਲੈਕਟ੍ਰਿਕ ਫੈਨਸ, ਫੈਨਸ ਦੇ ਵਿੱਚ ਯੂਜ ਕੀਤਾ ਜਾਂਦਾ, ਇਲੈਕਟ੍ਰਿਕ ਮੋਟਰਸ ਦੇ ਵਿੱਚ, ਇਨ ਆਸੀਲੇਟਰ ਸਰਕਟਸ ਦੇ ਵਿੱਚ, ਇਨ ਰੇਡੀਓ ਟਿਊਨਿੰਗ ਦੇ ਵਿੱਚ। ਓਕੇ ਜੀ, ਇਨ ਵਹੀਕਲਸ ਦੇ ਵਿੱਚ ਵੀ ਯੂਜ ਕੀਤਾ ਜਾਂਦਾ, ਫਿਲਟਰ ਸਰਕਟਸ ਦੇ ਵਿੱਚ ਵੀ ਇਹ ਯੂਜ ਕੀਤਾ ਜਾਂਦਾ। ਮਤਲਬ ਕੈਪੈਸਿਟਰ ਦਾ ਯੂਜ ਹਰ ਕਿਤੇ ਆ, ਇਲੈਕਟ੍ਰੀਕਲ ਅਪੈਲਸ ਐਪਲੀਅੰਸਸ ਜਿੱਥੇ ਜਿੱਥੇ ਵੀ ਯੂਜ ਕੀਤੇ ਜਾਂਦਾ, ਬਿਜਲੀ ਦੇ ਸਮਾਨ ਦੇ ਵਿੱਚ ਕੈਪੈਸਿਟਰ ਦਾ ਯੂਜ ਹੋਣਾ ਹੀ ਹੋਣਾ। ਓਕੇ, ਕਿਉਂਕਿ ਇਹਦੀ ਐਬਿਲਿਟੀ ਆ ਚਾਰਜ ਨੂੰ ਸਟੋਰ ਕਰਕੇ ਰੱਖਣ ਦੀ। ਓਕੇ ਜੀ, ਸਮਝ ਆ ਗਈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵਾਲਾ ਟੋਪਿਕ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਵੀ ਕੈਪੈਸਿਟਰ ਹੁੰਦਾ ਕੀ ਹੈ, ਇਹਨੂੰ ਕਿਸ ਤਰ੍ਹਾਂ ਆਪਾਂ ਅੰਡਰਸਟੈਂਡ ਕਰ ਸਕਦੇ ਹਾਂ ਵੀ ਚਾਰਜ ਨੂੰ, ਇਹਦੇ ਵਿੱਚ ਅਬਿਲਿਟੀ ਹੈ ਚਾਰਜ ਨੂੰ ਸਟੋਰ ਕਰਕੇ ਰੱਖਣ ਦੀ। ਓਕੇ ਜੀ, ਸਮਝ ਆ ਗਈ। ਓਕੇ, ਦੈਟਸ ਆਲ ਸਟੂਡੈਂਟ।